बिस्मिल्लाहिर्रहमानिर्रहीम। अस्सलामुअलैकुम वेरियो, तुसी अपना सुरखियां चैनल ते मैं तुहाडा मेज़बान निशान रावते रोजाना दी नवी तो नवी ते अच्छी तो अच्छी वीडियो लैके हाजर हां। उम्मीद करना इंशाल्लाह भरावां नूं वीडियो पसंद आउंदी है। वीडियो नूं लाइक भी कर दिओ, वीडियो शेयर भी कर दिओ। सब तो पहला अपने चैनल नूं करना है सबसक्राइब ते बैल आइकन दा बटन जिहड़ा जरूर दबा लैणा ताकि साडी आवण वाली नवी तो नवी वीडियो जिहड़ी है भरावां तक आसानी पहुंच सके। वीडियो जी बनाल लगे वीडियो इस तरह भाई चौधरी गजनपुर रिहाणिए की वीडियो बस सिलसिलावार वीडियो जेड़ा ना फिर तुम वेखते हो कि वीडियो जी बनती पी है। बाकी वीडियो का एड्रेस है जे गजिला जेड़ा जी गुजरात है, तहसील भी गुजरात है, शहर जेड़ा जी इन्हों का जलालपुर सौखिया लोकेशन। हर वीडियो च दसी दी किसी भी भराव ना हो गुजरात तो निकल के आ जाना फतेहपुर और फतेहपुर तो अगला स्टॉप आमदा फेरोशाह। फेरोशाह तो अगे तकरीबन जेड़ा ना ये तीन या चार किलोमीटर तो बाद इन्हों का स्टॉप आमदा यही इन्हों की लोकेशन है। बाकी जी गलबात है ना डंगर की वो सारी चला भाई गजनपुर ने कर लें पूछ लें कि किन्ने ने डंगर जेड़े अज उन्हें वीडियो चलाने ने डंगर वेख लेने ने। अगली गलबात जी जेडे जेडे भरा पसंद आवे नंबर स्क्रीन से ला जाना है, राबता करके अपना सौदा जेड़ा जी फैन कर लेना है। अल्लाह पाक रखे खैर तो बिल्ला तक जेड़ा ना वीडियो करने जी शुरू। जोड़ा जेड़ा खड़े है ना पहला नहीं है दूजना जोड़ा ही दोवे सुई लो जी भाई गजनपुर एक बार सलाम दुआ करो जी अपने जान आया ना। जान जी जिथे भी साडे वीर बैठे ने अल्लाह पाक खुश रखे ने जी। क्या मुल्क दे अंदर ने क्या बाहर ने बरूने मुल्क ने साडी तरफो सलाम है। अल्लाह उन्हां दी मोहब्बत सलामत रखे जेड़ा प्यार करदे ने बहुत बहुत शुक्रिया ते अल्लाह खुश रखे ने अपने जुमा च रखे ने। ते भाई सुहार साहब सलाम दिंदे सन पर बड़ा घुट के अपने जानी जान जानी जान जलालपुर जटा पिंड चोरां वाली जी बिलकुल जी। लो जी वालेकुम सलाम जी भाई इस्तहार साहब मैं भाई गजनपुर पिछली गलबात मीडिया के बीच भी गल की थी कि भाई इस्तहार अपने उदू के सबसक्राइबर ने जो ये सबसक्राइबर सोवां दे साहब उदू के जेड़े ने ना ये इस चैनल ना जनाब अटैच ने तो उन्होंने मोहब्बत है जेड़ा है ना और माल भी जेड़ा है ना जी जी माल बुरी लै गए नो बुरी लै गए जी ठीक हो गया। लो जी माजे भी लै गए ने साडी तरफो भी जेड़ा है ना ये भाई इस्तहार साहब ने जनाब वीडियो दे विच जेड़ा है ना ये सलाम मिलो जी भाई गजनपुर जेड़ी वैड़ी है वो भी भाई रही भाई नासर साहब ने आलमकिम कुवैत हुंदे ने ठीक है। पिंड जेड़ा ना फता नूर जमाल फता नूर जमाल जी नूर जमाल जनाब जलालपुर जट्टा दो ही लगियां सन दो ही लगियां सन छोटी दा विआह वड्डी दा वी जिक्र करदे ने कल दा ठीक है। मैं कहा जी कोई गल नहीं मैं कहा असीं तेरा वीडियो सानू लाण दिओ जे मैं कहा तुहानू जरूरी चाहिए होई जी मैं कहा लै जाओ वेरी गुड जी जे तुहाडे नसीबां च है ना उत्थे ही जाणा ने ठीक हो गया करिए वीडियो जी इंशाल्लाह केड़ी लानी है ना जेड़ियां दे ला लैणी लो जी खोलो जी इक जेड़ा ना बहुत जी जनाब तारीख भी बनती है 14 दिन इतवार 2024 जनाब से पई गजनपुर रिहाणिया जलालपुर तो जनाब इन्हां दी वीडियो जेड़ी है ना अपलोड होंगी। लो जी झोटी नंबर एक आ गई जी भरावां दे सामने जेड़ा ना अखा फिर दोवे इको जी मैं ना सोनी अखा हो गया जी लद्दी सेवर बलदा माशाल्लाह सामने टोर मुड़िया रहा क्या बात है माशाल्लाह जी झोटी फिर हंड बेकीमती लगे मैं ना जी मुठ मुठ थाण होवेगा ठीक है सोना जिनू सही आंदे ने मुठ मुठ जी बिल्कुल ते सुहारा थाण है सुहारा थाण ते फिर बरकत वाला थाण एनू कहंदे जी बिल्कुल ते फिर चवाई भी इसे दे रे भाई चवाई दे नालों वध होवेगी इंशाल्लाह अल्लाह दे हुक्म मोटी चवाई होवेगी मोटी चवाई होवेगी फिर जेड़ा ना काला ब्रांड होवेगी बच्चा के झोटी कट्टी लो जी दो हो गई ना मगर ए जनाब कट्टी है भाई गजन पर किन्ने कु डंगा दी झोटी सोई है भाई जान जी झूठ सारी मारना डेढ़ दो पौने दो महीने दी मजे सोई वेरी गुड जनाब बिल्कुल गलत बयानी किसे भरा ना नहीं करनी मजदूर ना अल्लाह करवाए ठीक हो गया
ਜੀ ਬਿਲਕੁਲ ਔਰ ਸੱਚ ਦੇ ਵਿੱਚ ਬਰਕਤ ਬਰਕਤ ਵੈਰੀ ਗੁੱਡ ਜੀ ਡੇਢ ਤੋਂ ਪੌਣੇ ਦੋ ਮਹੀਨੇ ਜਿਹੜੇ ਇਹਨੂੰ ਹੋ ਗਏ ਨੇ ਜਨਾਬ ਸੋਏ ਆ ਮਗਰ ਇਹਦੇ ਜਿਹੜਾ ਨਾ ਕੱਟੀ ਹੈ ਇੱਕ ਦਿਨ ਪਰ ਕੀ ਕੁ ਧਾਰਾਂ ਨੇ ਆਪਣੇ ਝੋਟੀ ਕੋਲ ਭਾਈ ਜੀ ਧਾਰਾਂ ਝੋਟੀ ਕੋਲ ਲੈਂਦੀਆਂ ਨੇ ਉੱਥੇ 14 ਕਿਲੋ ਚੋਕ ਹੈ ਠੀਕ ਹੈ ਉਹ ਸਫ਼ਰ ਨਾਲ ਰਾਤੀ ਜੇ ਲੱਗੀਆਂ ਨੇ ਨਾਲ ਪਤਾ ਹੀ ਤੁਹਾਡੇ ਨਾਲ ਗੱਲ ਹੋਈ ਜੀ ਤੁਸੀਂ ਆਖਿਆ ਵੀ ਵੀਡੀਓ ਬਣਾਉਣੀ ਹਫ਼ਤੇ ਅੱਗੇ ਬਣਦੀ ਹੈ ਤੇ ਕਿਉਂ ਨਹੀਂ ਇਹ ਸਵਾਲ ਕੀਤੀ ਤੁਹਾਨੂੰ ਕਿਹਾ ਮਾਲ ਲਿਆ ਤੇ ਗੱਡੀ ਲੇਟ ਹੈ ਜੀ ਬਿਲਕੁਲ ਇਸੇ ਵਜ੍ਹਾ ਤੋਂ ਜਿਹੜਾ ਨਾ ਜੀ ਇਤਵਾਰ ਨੂੰ ਬਣਦੀ ਬਣਦੀ ਹੈ ਭਾਈ ਠੀਕ ਹੋ ਗਿਆ ਤੇ ਫਿਰ ਜ਼ਾਹਰ ਸਫ਼ਰ ਸੁਫ਼ਰ ਨਾਲ ਥੋੜਾ ਘਟਦੀਆਂ ਨੇ ਜੀ ਬਿਲਕੁਲ ਇਸ ਵੇਲੇ ਦੁੱਧ 10-11 ਕਿਲੋ ਝੋਟੀ ਕੋਲੇ ਹੋਏਗਾ ਇਸ ਟਾਈਮ ਹੈ ਨਾ ਵੈਰੀ ਗੁੱਡ ਜੀ ਲੋ ਜੀ 10 ਕਿਲੋ ਚੁਆਈ ਵਾਲਾ ਜਾਂ ਸਾਰੀ ਦਾ ਜੀ ਸਾਰੀ ਦਾ ਸਾਰੀ ਦਾ ਜਿਹੜਾ ਕੁੰਝ ਕੇ ਚੋ ਲੈਣੀ ਹੈ ਹਾਜ਼ਰ ਮੌਕੇ ਜਨਾਬ 10 ਕਿਲੋ ਜਿਹੜਾ ਹੈ ਨਾ ਇਹ ਝੋਟੀ ਕੋਲੇ ਦੁੱਧ ਮੌਜੂਦ ਹੈ ਤੇ ਲਫਾਸ ਥਣ ਹਾਈਟ ਵੇਲ ਫਿਰ ਹੱਡੀਆਂ ਕੱਟ ਮੈਂ ਨਾ ਹੱਡੀਆਂ ਕੱਚ ਦੀਆਂ ਬਣਗੀਆਂ ਭਾਈ ਸਫ਼ਰ ਨਾਲ ਫਿਰ ਆਈਏ ਭੁੱਖੀਆਂ ਝੁੱਖੀਆਂ ਵੀ ਨੇ ਸਫ਼ਰ ਵੀ ਹੈ ਪਏ ਆ ਠੀਕ ਹੈ ਤੇ ਮੱਝਾਂ ਮੱਖੀ ਜੱਕੀ ਇਹ ਨਹੀਂ ਕੱਢੀ ਖਾਸ ਔਰ ਬਟਨ ਵੀ ਜਿਹੜੇ ਨੇ ਬਟਨ ਵੀ ਆਰਸ਼ ਹੈ ਜੇ ਮੈਂ ਨਾ ਜੇ ਨੀਲੀ ਨਾ ਹੋਈ ਤੇ ਫਿਰ ਗੱਲ ਹੋਵੇਗੀ ਵੈਰੀ ਗੁੱਡ ਜੀ ਹਰ ਚੀਜ਼ ਅਸਲੀ ਔਰ ਨਸਲੀ ਜਾ ਜਾ ਇਨਸ਼ਾਅੱਲਾ ਹੋਵੇਗੀ ਲੋ ਜੀ ਭਾਈ ਗਦਨ ਪਰ ਇਹ ਬਿਸਮਿਲਲਾ ਪੜੋ ਹਾਂ ਜਨਾਬ ਕਰੋ ਖੜਾਕ ਜਿਹੜਾ ਹੈ ਨਾ ਇਹ ਕਿੰਨੇ ਦੀ ਜਨਾਬ ਨੇ ਝੋਟੀ ਦੇ ਸਕਦੇ ਭਾਈ ਜਾਨ ਜੀ ਇਹੋ ਜਿਹੀ ਝੋਟੀਆਂ ਮੁੱਲ ਤੇ ਪੇਕਣ ਆਉਂਦੀਆਂ 5.5 ਲੱਖ ਰੁਪਏ ਠੀਕ ਹੈ ਅਸੀਂ ਲਾਣਾ ਇਹਦਾ ਜਿਹੜਾ ਨਾ 4:30 ਵਲੀ ਵੈਰੀ ਗੁੱਡ ਜੀ ਗੱਲ ਕਰਨੀ ਹੈ ਫਾਈਨਲ ਫਾਈਨਲ ਜੀ ਜਿਹੜੀ ਗੱਲ ਹੋਵੇਗੀ ਠੀਕ ਹੈ ਅੱਜ ਫਿਰ ਲਾਣਾ 4 ਵੀ ਕੋਈ ਨਹੀਂ ਵੈਰੀ ਗੁੱਡ ਜੀ ਭਾਈ ਗਦਨ ਪਰ ਦੇਖੋ ਜੀ ਇਹ ਕੋਈ ਵੀ ਭਰਾ ਜਿਹੜਾ ਜਿਸ ਮੁੱਲ ਪੱਕਾ ਹੋਵੇ ਨਾ ਕੋਈ ਬਹਿਸ ਨਹੀਂ ਕਰਦਾ ਬਹਿਸ ਨਹੀਂ ਕਰਦਾ ਇਹ ਬਹਿਸ ਨਹੀਂ ਕਰਦਾ ਪਿਛਲੇ ਗਰੂਪ ਭਾਈ ਜੀ ਖੋ ਖਾ ਕੇ ਲਿਆ ਵਿਧੀਆਂ ਨੇ ਠੀਕ ਹੈ ਤੇ ਚਲੋ ਫਿਰ ਜਾਇਦ ਮਰਾਸੇ ਮਜ਼ਦੂਰੀ ਹੁੰਦੀ ਤੇ ਇੱਕ ਵੀਡੀਓ ਜੋ ਹੋਰ ਵੀ ਮੈਂ ਐਲਾਨ ਕਰਨਾ ਤੁਸੀਂ ਵਿਜ਼ਾਤ ਕਰ ਛੱਡਣੀ ਹੈ ਜੀ ਬਿਲਕੁਲ ਭਰਾ ਤੁਹਾਡੀ ਨਾ ਗੱਲ ਬਹਿਸ ਕਰਦੇ ਨੇ ਠੀਕ ਹੈ ਇਹ ਭਰਾਵਾਂ ਨੂੰ ਤੁਸੀਂ ਦੱਸ ਛੜੋ ਕਿ ਮੇਰੇ ਜੇ ਮੁੱਲ ਜਿਹੜੇ ਹੁੰਦੇ ਨੇ ਬਿਲਕੁਲ ਜਾਇਦ ਮਰਾਸੇ ਹੁੰਦੇ ਨੇ ਮੈਂ 7-8 ਹਜ਼ਾਰ ਦਾ ਬਨਜਾਰਾ ਹੁੰਦਾ ਹਾਂ ਜੀ ਬਿਲਕੁਲ ਤੁਸੀਂ ਲਈ ਦੀ ਤੇ ਘਰੇ ਕਰ ਛੱਡੀ ਦੀ ਇੱਕ ਹੋਰ ਵੀ ਗੱਲ ਹੈ ਨਾ ਭਾਈ ਗਦਨ ਪਰ ਜਿਸ ਦਿਨ ਦੇ ਵੀਡੀਓ ਬਣਦੇ ਪਈ ਹੈ ਇਹੀ ਗੱਲ ਵੀਡੀਓ ਚ ਹੁੰਦੀ ਕਿ 7-8 ਹਜ਼ਾਰ ਰੁਪਇਆ ਲੈ ਕੇ ਬਿਸਮਿਲਲਾ ਪੜ੍ਹਨੀ ਹੈ ਔਰ ਝੋਟੀ ਦੇ ਸਕਣੀ ਹੈ ਕਿੰਨੇ ਦੀ ਜਨਾਬ ਨੇ ਝੋਟੀ ਦੇ ਸਕਣੀ ਜਿਹੜੇ ਭਰਾ ਨੂੰ ਘੁੱਟ ਕੇ ਪਸੰਦ ਆਈ ਨਾ ਠੀਕ ਹੈ 3,85,000 ਦੇ ਵਿੱਚ ਝੋਟੀ ਦੇ ਛੜਾ ਯਾ ਰਾਜ਼ੀ ਆ ਤੇਰੇ ਤੋਂ ਜਿਸ ਭਰਾ ਨੂੰ ਪਸੰਦ ਆਵੇ ਲੋ ਜੀ 3,80,005 85,000 ਰੁਪਏ ਦੀ ਝੋਟੀ ਨੰਬਰ 1 ਜਿਹੜਾ ਹੈ ਨਾ ਇਹ ਜਿਸ ਭਰਾ ਨੂੰ ਪਸੰਦ ਆਵੇ ਦੇ ਸਕਣੀ ਹੈ ਇਹੀ ਹੈ ਨਾ ਕੱਟੀ ਜੀ ਆ ਕੱਟੀ ਹੈ ਬਲਾਲ ਕੱਟੀ ਵੀ ਜਿਹੜੀ ਹੈ ਨਾ ਨਾਲ ਹੀ ਤਕਾ ਸਕਣੀ ਤੇ ਕਿ ਲਿਓ ਜੀ ਬਹੁਜੀ ਝੋਟੀ ਜਿਹੜੀ ਹੈ ਨਾ ਇਹ ਨੰਬਰ 2 ਲੋ ਜੀ ਨੰਬਰ 1 ਹੋ ਗਈ ਹੈ ਮੁਕੰਮਲ ਅੱਗੇ ਆ ਗਈ ਜਨਾਬ ਝੋਟੀ ਨੰਬਰ 2 ਫਿਰ ਇੱਕ ਹੱਡੀ ਵਿੱਚ ਮਾਸ਼ਾਅੱਲਾ ਤੇ ਫਿਰ ਹੱਡੀਆਂ ਵੇਖੋ ਝੋਟੀ ਦੀਆਂ ਕਿੱਡੀਆਂ ਕਿ ਪਿਆਰੀਆਂ ਨੇ ਮਾਸ਼ਾਅੱਲਾ ਤੇ ਠੰਡ ਜਿਹੜਾ ਹੈ ਨਾ ਭਾਈ ਜੀ ਜੀ ਅੱਲਾਹ ਤਾਲਾ ਨੇ ਜਿਹੜਾ ਨਾ ਦੇਖੋ ਕਿੱਡੀ ਬਰਕਤ ਵਾਲਾ ਤੇ ਕਿੱਡੀ ਪਾਵਰ ਵਾਲਾ ਬਣ ਲਾਇਆ ਔਰ ਬੇਕੀਮਤੀ ਜੀ ਬੇਕੀਮਤੀ ਜੀ ਮਾਸ਼ਾਅੱਲਾ ਫਿਰ ਹੱਡੀਆਂ ਬਰੀਕ ਔਰ ਕੱਚ ਦੀਆਂ ਫਿਰ ਹੱਥ ਧੋਇਆ ਸਿੰਗੀ ਛੁੱਪ ਜਾਏਗੀ ਵੈਰੀ ਗੁੱਡ ਜਨਾਬ ਸਿੰਗੀ ਦੇ ਵਿੱਚ ਸਿੰਗੀ ਹੋਵੇਗੀ ਭਾਈ ਜਾਨ ਜੀ ਬਿਲਕੁਲ ਬਾਹਰ ਨਹੀਂ ਹੋਣ ਲੱਗੀ ਬਾਹਰ ਨਹੀਂ ਹੋਣ ਲੱਗੀ ਔਰ ਪਛਮੇ ਦੇ ਵੀ ਪੂਰੇ ਜਿਸਮ ਦੇ ਹੋਵੇ ਗਿੱਟ ਗਿੱਟ ਪੂਰੀ ਹੋਵੇਗੀ ਜੀ ਬਿਲਕੁਲ ਲੋ ਜੀ ਭਾਈ ਗਜ਼ਰ ਪਰ ਝੋਟੀ ਨੰਬਰ 2 ਔਰ ਸੋਜਣ ਜਿਹੜਾ ਹੈ ਨਾ ਬੱਚੇ ਕੇ ਜੇ ਮਗਰ ਜੀ ਇਹਦੇ ਮਗਰ ਵੀ ਕੱਟੀ ਹੈ ਵੈਰੀ ਗੁੱਡ ਜੀ ਲੋ ਜੀ 4 ਨੇ ਨਾ ਜੀ ਪੈਸੇ ਇੱਕ ਇੱਕ ਦੇ ਲੈਣੇ ਆ ਠੀਕ ਹੈ ਜਿਹੜੀਆਂ ਦੋ ਦੋ ਜੀ ਬਿਲਕੁਲ ਕਿਉਂਕਿ ਦੋ ਝੋਟੀਆਂ ਨਹੀਂ ਹੈ ਨੇ 4 ਨੇ ਦੋਵਾਂ ਦੇ ਮਗਰ ਜਿਹੜਾ ਹੈ ਨਾ ਕੱਟੀਆਂ ਨੇ ਕੱਟੀਆਂ ਨੇ ਜਨਾਬ ਇਹਦੀਆਂ ਵੀ ਅੱਖਾਂ ਇੱਕੋ ਜਿਹੀਆਂ ਔਰ ਛੋਟੀਆਂ ਜਿਹੀਆਂ ਕਾਲੀਆਂ ਬਣਗੀਆਂ ਨੇ ਕਾਲੀਆਂ ਬਣਗੀਆਂ ਜਿਹੜੀਆਂ ਚਿੱਟੀਆਂ ਬਣਗੀਆਂ ਦੋਵੇਂ ਚਿੱਟੀਆਂ ਬਣ ਜੀ ਬਿਲਕੁਲ ਤੇ ਬਣਗੀਆਂ ਨਹੀਂ ਲਈਆਂ ਹੁਣ ਵੈਰੀ ਗੁੱਡ ਜਨਾਬ ਛੋਟੀ ਸਿੰਗੀ ਜੀ ਛੋਟੀ ਸਿੰਗੀ ਤੇ ਫਿਰ ਤੁਸੀਂ ਵੇਖੋ ਜਨਾਬ ਫਿਰ ਵੇਲ ਜਿਹੜਾ ਹੈ ਨਾ ਇਹ ਝੋਟੀ ਦੀ ਚੈੱਕ ਕਰਨੀ ਫਿਰ ਲਬਾਸ ਤਖਤੀ ਵਾਲਾ ਮਾਸ਼ਾਅੱਲਾ ਜੀ ਇਹ ਕਿੰਨੇ ਦਿਨਾਂ ਦੀ ਝੋਟੀ ਸੋਈ ਹੈ ਭਾਈ ਜੀ ਅੱਜ ਤਕਰੀਬਨ ਨਵਾਂ ਦਿਨ ਲੋ ਜੀ 9 ਦਿਨ ਹੋ ਗਏ ਨੇ ਮੈਲਾ ਹੀ ਸੁੱਟਣਾ ਲੋ ਜੀ ਇਹਨੇ ਮੈਲਾ ਹੀ ਜਨਾਬ ਸੁੱਟਣਾ 9 ਡੰਗ ਹੋ ਗਏ ਨੇ ਝੋਟੀ ਨੂੰ ਸੋਏ ਆ ਫਿਰ ਪਿਛਲੇ ਪੈਰ ਦੋਵੇਂ ਸੁੱਜੇ ਜੇ ਔਰ ਅਗਲੇ ਜਿਹੜੇ ਨੇ ਨਾ ਇਹ ਦੋਵੇਂ ਕਾਲੇ ਭਾਈ ਗਦਨ ਪਰ ਕੀ ਕੁ ਦੁੱਧ ਹੱਥਾਂ ਝੋਟੀ ਖੋਲਿਆ ਭਾਈ ਜੀ ਅਸ ਜਿਹੜੇ ਭਰਾ ਦਾ ਦਿਲ ਕਰੇ ਨਾ ਜੀ ਸਮਾਗ ਪਿਛਾਂ ਕਰ ਲੈਣੀ ਹੈ ਕੱਟੀ ਠੀਕ ਹੈ 12 ਡੱਬੇ ਜਿਹੜੇ ਭਰਾ ਦਾ ਦਿਲ ਕਰਦਾ ਕੱਚਾ ਦੁੱਧ ਪੂਰਾ ਕਰ ਲਓ ਜੀ ਕੱਚੀ ਸੋਈ ਕੋਲੇ ਕੱਚੀ ਸੋਈ ਕੋਲੇ ਇਨਸ਼ਾਅੱਲਾ ਝੋਟੀ ਜੀ ਬੜੀ ਗਰੰਟੀਆਂ ਵਾਲੀ ਉਹਨਾਂ ਕਹਿੰਦੇ ਪਹਿਲਣ ਹੋ ਕੇ ਝੋਟੀ ਸਾਡੀ ਦੁੱਧ ਜਿਹੜਾ ਨਾ 15-16 ਸੇ 54 ਪਹਿਲਣ ਹੋ ਗਏ ਇਹ ਰਾਸ਼ਾ ਸੱਟਣੀ ਕੋਈ ਸਫ਼ਰ ਵੀ ਹੈ ਪਿਆ ਕਿਉਂਕਿ ਇਹ ਤਾਂ ਵੰਡਾ ਜੇ ਚੁਕਣਾ ਚੁਕਣਾ ਸੁਜੀ ਆ ਜਾ ਫਿਰ ਦੁੱਧ ਵੀ ਜਿਹੜਾ ਹੈ ਨਾ ਇਹਨੇ ਵਧਣਾ ਲੋ ਜੀ 12 ਕਿਲੋ ਜਿਹੜਾ ਨਾ ਹਾਜ਼ਰ ਮੋਕਿਆ ਮੈੜਾ ਇਹ ਝੋਟੀ ਨੇ ਸੱਟਣਾ ਕੱਚੀ ਸੂਈ ਕੋਲੇ ਹਾਜ਼ਰ ਮੋਕਿਆ ਮੌਜੂਦ ਹੈ ਤੇ ਬਾਕੀ ਥਣ ਲਬਾਸ ਦੀ ਜਿਹੜਾ ਹੈ ਨਾ ਭਾਈ ਜੀ ਤੁਸੀਂ ਗੱਲ ਹੀ ਛੱਡ ਦਿਓ ਜਿਸ ਤਰ੍ਹਾਂ ਥਣ ਹੈ ਨਾ ਠੀਕ ਹੈ ਸੁਆਈ ਹੈ ਤੇ ਉਹ ਮੋਟੀ ਹੋਵੇਗੀ ਤੇ ਗੋਲ ਹੋਵੇਗੀ ਜੀ ਠੀਕ ਹੈ ਬਲਾਲ ਇੱਕ ਵਾਰੀ ਅੱਤੇ ਪੁੱਠਾ ਜਿਹੜਾ ਹੈ ਨਾ ਇਹ ਝੋਟੀ ਦਾ ਵਹਾਣਾ ਫਿਰ ਖੜਾ ਜਿਹੜਾ ਹੈ
ਝੋਟੀ ਨੰਬਰ ਦੋ ਜਿਹੜਾ ਨਾ ਜਨਾਬ ਦੂਜਣ ਜਿਹਦੇ ਭਰਾ ਨੂੰ ਪਸੰਦ ਆਵੇ ਲਾਲੇ ਦੀ ਜਾਨ ਨੇ ਕਿੰਨੇ ਦੀ ਝੋਟੀ ਦੇ ਸਕਣੀ ਗੱਲਾਂ ਕੀਤੀਆਂ ਫੇਰ ਉਹ ਹੀ ਹੁੰਦਾ ਗੱਲਾਂ ਲੰਮੀਆਂ ਕਰਨ ਦਾ ਮਕਸਦ ਕੋਈ ਨੀ ਹੁੰਦਾ ਝੋਟੀਆਂ ਦਾ ਮੁਲਕ ਤੇ ਪਕਾਰਦੇ ਲੋਕ ਸਾਢੇ ਛੇ ਛੇ ਲੱਖ ਰੁਪਇਆ ਤੇ ਸੱਤ ਸੱਤ ਲੱਖ ਰੁਪਇਆ ਠੀਕ ਹੋ ਗਿਆ ਠੀਕ ਹੋ ਗਿਆ ਜੀ ਤੇ ਉਂਝ ਮੇਰੀ ਗੱਲ ਸੁਣੋ ਮੈਂ ਸਾਢੇ ਚਾਰ ਵੀ ਕੋਈ ਨੀ ਲਾਣਾ ਵੈਰੀ ਗੁੱਡ ਜੀ ਗੱਲ ਅਸਾਂ ਕਰਨੀ ਹੈ ਫਾਈਨਲ ਫਾਈਨਲ ਅਸਾਂ ਗੱਲ ਕਰਨੀ ਹੈ ਠੀਕ ਹੈ 1-2 ਵਾਲੀ ਜੀ ਠੀਕ ਜਿਹੜੇ ਭਰਾ ਦੇ ਪਸੰਦ ਆ ਗਈ ਨਾ ਜੀ 4,15,000 ਦੀ ਝੋਟੀ ਫਾਈਨਲ ਦੇ ਸਕਦਾ ਰਾਜ਼ੀ ਹਾਂ ਤੇਰੇ ਤੇ ਜਿਸ ਭਰਾ ਨੂੰ ਪਸੰਦ ਆਵੇ ਲੋ ਜੀ ਝੋਟੀ ਵੀ ਵੇਖ ਲੈਣੀ ਹੈ ਔਰ ਭਾਈ ਗਜ਼ਨਫਰ ਦਾ ਮੁੱਲ ਵੀ ਜਿਹੜਾ ਹੈ ਨਾ ਇਹ ਵੀ ਵੇਖ ਲੈਣਾ 4,15,000 ਕੱਟੀ ਵਹਾਓ ਜੀ ਬਿਲਾਲ ਬਾਊ ਜਿਹੜਾ ਨਾਲ ਹੀ ਤਾਂ ਕਿ ਬੱਚੇ ਜਿਹੜੇ ਨੇ ਨਾ ਇਹ ਨਾਲ ਹੀ ਕਵਰ ਕਰਨੇ ਲੋ ਜੀ ਭਾਈ ਗਜ਼ਨਫਰ ਜੋੜਾ ਵਹਾ ਛੜਿਆ ਇਹ ਮੈਂ ਮੁੱਲ ਭਾਈ ਜਾਨ ਲਾਣਾ ਝੋਟੀਆਂ ਦਾ ਠੀਕ ਹੈ ਕੋਈ ਬੰਦਾ ਵੀ ਹੋਵੇ ਕੋਈ ਬੰਦਾ ਮੁੱਲ ਨਹੀਂ ਲਗਾ ਲਾਣ ਲੋ ਜੀ ਉਹ ਤੇ ਫਿਰ ਹੁਣੇ ਵੀਡੀਓ ਅਪਲੋਡ ਹੋਣੀ ਹੈ ਨਸਲਾਂ ਇਹਨਾਂ ਦੀਆਂ ਵੇਖ ਲੈਣੀਆਂ ਨੇ ਜੀ ਜਾਂ ਉਮਰ ਵੇਖਣੀ ਉਮਰ ਵੇਖਣੀ ਹੈ ਤੇ ਪੈਸੇ ਵੇਖਣੇ ਨੇ ਹਣ ਵੇਖਣੇ ਨੇ ਲਿਬਾਸ ਵੇਖਣੇ ਨੇ ਦੁੱਧ ਜਿਹੜਾ ਨਾ ਝੋਟੀਆਂ ਦਾ ਇਹ ਵੀ ਵੇਖਣਾ ਲੋ ਜੀ ਜੋੜਾ ਝੋਟੀਆਂ ਦਾ ਜਨਾਬ ਵਹਾ ਛੜਿਆ ਮੁੱਲ ਜਿਹੜਾ ਨਾ ਲਾ ਛੜਿਆ ਜਿਹੜੀ ਜਿਹੜੀ ਪਸੰਦ ਆਵੇ ਨਾ ਜ਼ਿੰਦਾਬਾਦ।